ਹੈਲੋ, ਵੈਲਕਮ ਬੈਕ। ਮੈਂ ਡਾਕਟਰ ਕੁਲਵੀਰ। ਅੱਜ ਆਪਾਂ ਗੱਲ ਕਰਾਂਗੇ ਦੋਸਤੋ ਢਕਾਰਾਂ ਬਾਰੇ, ਵੀ ਸਾਨੂੰ ਢਕਾਰਾਂ ਕਿਉਂ ਆਉਂਦੀਆਂ ਨੇ ਜਾਂ ਕਿਸੇ ਨੂੰ ਬਹੁਤ ਜ਼ਿਆਦਾ ਕਿਉਂ ਆਉਂਦੀਆਂ ਨੇ। ਉਹਦੇ ਬਾਰੇ 'ਚ ਆਪਾਂ ਗੱਲ ਕਰਦੇ ਹਾਂ। ਜਿਹੜੀਆਂ ਢਕਾਰਾਂ ਨੇ ਇਹ ਡਿਪੈਂਡ ਕਰਦੀਆਂ ਨੇ ਵੀ ਅਸੀਂ ਕੀ ਖਾਇਆ ਜਾਂ ਅਸੀਂ ਕੀ ਪੀਤਾ। ਜੇ ਕੋਈ ਸੌਫਟ ਡਰਿੰਕਸ ਜਿਨ੍ਹਾਂ ਦੇ ਵਿੱਚ ਬਬਲਸ ਏਅਰ ਬਬਲ ਬਹੁਤ ਹੁੰਦੇ ਨੇ ਜਾਂ ਕਾਰਬਨ ਡਾਈਆਕਸਾਈਡ ਬਹੁਤ ਹੁੰਦੀ ਹੈ ਉਹ ਪੀਂਦਾ, ਜਾਂ ਬੀਅਰ ਬਹੁਤ ਪੀਂਦਾ, ਤਾਂ ਉਹਨੂੰ ਢਕਾਰਾਂ ਜ਼ਿਆਦਾ ਆਉਣਗੀਆਂ। ਕਿਉਂਕਿ ਇਹਦੇ ਨਾਲ ਕੀ ਹੁੰਦਾ, ਸਾਡੇ ਅੰਦਰ ਭੋਜਨ ਵਾਲੀ ਥੈਲੀ ਜਾਂ ਸਟਮਕ ਦੇ ਵਿੱਚ ਬਹੁਤ ਸਾਰੀ ਅਸੀਂ ਗੈਸ ਨਾਲ ਲੈ ਜਾਂਦੇ ਹਾਂ। ਫਿਰ ਉਹ ਗੈਸ ਅੰਦਰ ਟਰੈਪ ਹੋ ਜਾਂਦੀ ਆ। ਉਹਨੂੰ ਬਾਹਰ ਨਿਕਲਣ ਲਈ ਸਿਰਫ ਇੱਕੋ ਰਸਤਾ ਐਜ਼ ਏ ਢਕਾਰਾਂ, ਮੂੰਹ ਸੇ ਸਾਨੂੰ ਢਕਾਰ ਆਉਣਗੇ ਤਾਂ ਉਹ ਸਾਡੇ ਬਾਹਰ ਨਿਕਲੇਗੀ। ਇਸ ਤੋਂ ਬਿਨਾਂ ਗਰਮ ਚੀਜ਼ਾਂ ਖਾਣ ਨਾਲ ਵੀ, ਕੋਈ ਬੰਦਾ ਬਹੁਤ ਜ਼ਿਆਦਾ ਗਰਮ ਚੀਜ਼ ਖਾ ਰਿਹਾ ਔਰ ਤੇਜ਼ੀ ਨਾਲ ਖਾ ਰਿਹਾ, ਜਾਂ ਜਿਹੜਾ ਨਵਾਲਾ ਜਾਂ ਬੁਰਕੀ ਹੈ ਉਹ ਬਹੁਤ ਵੱਡੀ ਲੈ ਰਿਹਾ, ਉਹਨੂੰ ਚਬਾਉਂਦਾ ਨਹੀਂ, ਬੜੀ ਛੇਤੀ ਛੇਤੀ ਖਾਂਦਾ, ਉਹ ਵੀ ਨਾਲ ਜਿਹੜੀ ਹਵਾ ਹੈ ਅੰਦਰ ਲੈ ਜਾਂਦਾ ਸਟਮਕ ਦੇ ਵਿੱਚ, ਫਿਰ ਉਹ ਢਕਾਰਾਂ ਬਣ ਕੇ ਦੇ ਰੂਪ 'ਚ ਬਾਹਰ ਨਿਕਲਦੀ ਹੈ। ਇਸ ਤੋਂ ਬਿਨਾਂ ਕਿਸੇ ਪੇਸ਼ੈਂਟ ਨੂੰ ਡਿਊਡੀਨਲ ਅਲਸਰ ਹੈ ਜਾਂ ਗਾਸਟ੍ਰਿਕ ਅਲਸਰ ਹੈ, ਉਹਦੇ ਵਿੱਚ ਵੀ ਢਕਾਰਾਂ ਨੇ ਜਿਹੜੀਆਂ ਜ਼ਿਆਦਾ ਆਉਂਦੀਆਂ ਨੇ। ਜਾਂ ਕਿਸੇ ਨੂੰ ਐਸਿਡ ਰਿਫਲੈਕਸ ਹੈ। ਐਸਿਡ ਰਿਫਲੈਕਸ ਦੇ ਵਿੱਚ ਕੀ ਹੁੰਦਾ, ਜਿਹੜੀ ਸਾਡੀ ਫੂਡ ਪਾਈਪ ਹੈ ਭੋਜਨ ਵਾਲੀ ਥੈਲੀ ਨਾਲ ਮਿਲਦੀ ਹੈ ਜਿੱਥੇ, ਉੱਥੇ ਇੱਕ ਵਾਲਵ ਹੁੰਦਾ ਵੀ ਤਾਂ ਕਿ ਜਿਹੜਾ ਕੋਈ ਚੀਜ਼ ਵਾਪਸ ਨਾ ਆ ਸਕੇ ਉੱਪਰ ਨੂੰ, ਉਹ ਜੇ ਲੂਜ਼ ਹੋ ਜਾਵੇ। ਜਦੋਂ ਉਹ ਲੂਜ਼ ਮੋਸਟਲੀ ਪ੍ਰੈਗਨੈਂਸੀ 'ਚ ਹੋ ਜਾਂਦਾ, ਜਾਂ ਜਿਹੜੇ ਪੇਸ਼ੈਂਟ ਮੋਟੇ ਨੇ ਉਹਨਾਂ ਦੇ ਵਿੱਚ ਇਹ ਲੂਜ਼ ਹੋ ਜਾਂਦਾ, ਅਤੇ ਜਿਹੜਾ ਐਸਿਡ ਹੈ ਉਹ ਉੱਪਰ ਤੱਕ ਆਉਣ ਲੱਗ ਜਾਂਦਾ, ਫੂਡ ਪਾਈਪ 'ਚ ਕਈ ਵਾਰੀ ਗਲੇ ਤੱਕ ਵੀ ਆਉਂਦਾ। ਉਹਨਾਂ ਪੇਸ਼ੈਂਟ ਦੇ ਵਿੱਚ ਵੀ ਢਕਾਰ ਜ਼ਿਆਦਾ ਆਉਂਦੇ ਨੇ, ਕਿਉਂਕਿ ਹਵਾ ਜਿਹੜੀ ਅੰਦਰ ਟਰੈਪ ਕਰ ਲੈਂਦੇ ਨੇ। ਇਸ ਤੋਂ ਬਿਨਾਂ ਕਿਸੇ ਨੂੰ ਲੈਕਟੋਜ਼ ਇੰਟੋਲਰੈਂਸ ਹੈ, ਭਾਵ ਉਹਨੂੰ ਦੁੱਧ ਹੈ ਜਾਂ ਦੁੱਧ ਦੇ ਡੇਅਰੀ ਪ੍ਰੋਡਕਟ ਹੈ ਉਹਨਾਂ ਤੋਂ ਐਲਰਜੀ ਹੈ, ਉਹਨਾਂ ਦੇ ਵਿੱਚ ਵੀ ਜਿਹੜੇ ਢਕਾਰ ਨੇ, ਕਿਉਂਕਿ ਗੈਸ ਬਣ ਜਾਂਦੀ ਹੈ, ਉਹ ਜ਼ਿਆਦਾ ਆਉਂਦੇ ਨੇ। ਇਸ ਤੋਂ ਬਿਨਾਂ ਕਿਸੇ ਨੂੰ ਹਾਈਏਟਸ ਹਾਰਨੀਆ ਹੈ। ਹਾਈਏਟਸ ਹਾਰਨੀਆ ਵਾਲੇ ਪੇਸ਼ੈਂਟ ਦੇ ਵਿੱਚ ਵੀ ਜਿਹੜੀ ਗੈਸ ਆ ਉਹ ਟਰੈਪ ਹੋ ਜਾਂਦੀ ਹੈ, ਅਤੇ ਉਹਨੂੰ ਵੀ ਢਕਾਰ ਨੇ ਜਿਹੜੇ ਜ਼ਿਆਦਾ ਆਉਂਦੇ ਨੇ। ਜਾਂ ਜਿਹੜੇ ਪੇਸ਼ੈਂਟ ਨੇ ਬਹੁਤ ਜ਼ਿਆਦਾ ਬਬਲ ਗਮ ਖਾਂਦੇ ਨੇ, ਚਿੰਗਮ ਖਾਂਦੇ ਨੇ, ਜਾਂ ਕੋਈ ਹੋਰ ਇਹੋ ਜਿਹੀਆਂ ਚੀਜ਼ਾਂ ਜਿਹਦੇ ਉਹ ਮੂੰਹ 'ਚ ਪਾ ਕੇ ਸਾਰਾ ਦਿਨ ਚੱਬਦੇ ਰਹਿੰਦੇ ਨੇ, ਉਹ ਵੀ ਉਹਦੇ ਨਾਲ ਬਹੁਤ ਜ਼ਿਆਦਾ ਜਿਹੜੀ ਗੈਸ ਹੈ ਅੰਦਰ ਲੈ ਜਾਂਦੇ ਨੇ। ਅਤੇ ਜਦੋਂ ਗੈਸ ਅੰਦਰ ਜਾਊਗੀ ਤਾਂ ਉਹ ਫੂਡ ਵਾਲੀ ਥੈਲੀ 'ਚ ਟਰੈਪ ਹੋ ਜਾਏਗੀ, ਤਾਂ ਉਹ ਢਕਾਰਾਂ ਦੇ ਰੂਪ 'ਚ ਬਾਹਰ ਆਏਗੀ। ਇਸ ਤੋਂ ਬਿਨਾਂ ਪੇਸ਼ੈਂਟ ਨੂੰ ਜ਼ੁਕਾਮ ਹੋਇਆ, ਖਾਂਸੀ ਹੋਈ ਹੈ, ਉਸ ਤੋਂ ਬਾਅਦ ਗਲੇ ਦੇ ਅੰਦਰ ਪੋਸਟ ਨੇਜ਼ਲ ਡਰਿਪ, ਜਿਹਨੂੰ ਅਸੀਂ ਗਲੇ ਦੇ ਅੰਦਰ ਰੇਸ਼ਾ ਡਿੱਗਣ ਲੱਗ ਜਾਂਦਾ, ਜਿਹਨੂੰ ਅਸੀਂ ਪੋਸਟ ਨੇਜ਼ਲ ਡਰਿਪ ਕਹਿੰਦੇ ਹਾਂ, ਉਹਦੇ ਨਾਲ ਵੀ ਜਦੋਂ ਅਸੀਂ ਉਹਨੂੰ ਸਵੈਲੋ ਕਰਦੇ ਅੰਦਰ ਲੈ ਜਾਂਦੇ ਹਾਂ ਤਾਂ ਗੈਸ ਲੈ ਜਾਂਦੇ ਹਾਂ। ਉਹ ਗੈਸ ਅੰਦਰ ਜਾਂਦੀ ਹੈ ਮਿਹਦੇ ਦੇ ਵਿੱਚ, ਤਾਂ ਉਹ ਜਦੋਂ ਬਾਹਰ ਆਉਂਦੀ ਹੈ ਤਾਂ ਢਕਾਰ ਆਉਂਦੇ ਨੇ। ਇਸ ਤੋਂ ਬਿਨਾਂ ਕੀ ਹੈ, ਕਿਸੇ ਨੂੰ ਬਰੌਂਕੀਅਲ ਅਸਥਮਾ ਹੈ, ਉਦੋਂ ਡਾਇਆਫਰਾਮ ਬਹੁਤ ਜ਼ਿਆਦਾ ਕੰਮ ਕਰਦਾ। ਜਦੋਂ ਡਾਇਆਫਰਾਮ ਜ਼ਿਆਦਾ ਕੰਮ ਕਰਦਾ ਤਾਂ ਮੂੰਹ ਰਾਹੀਂ ਵੀ ਸਾਡੇ ਜਿਹੜੀ ਗੈਸ ਹੈ, ਉਹ ਹਵਾ ਹੈ, ਉਹ ਪੇਟ 'ਚ ਚਲ ਜਾਂਦੀ ਹੈ, ਭੋਜਨ ਵਾਲੀ ਥੈਲੀ 'ਚ ਚਲੇ ਜਾਂਦੀ ਹੈ ਸਟਮਕ ਦੇ ਵਿੱਚ। ਉਹ ਜਦੋਂ ਬਾਹਰ ਆਏਗੀ ਤਾਂ ਸਾਨੂੰ ਢਕਾਰ ਜਿਹੜੇ ਹੈਗੇ ਉਹ ਆਉਣਗੇ। ਅਤੇ ਇਹਦੇ ਤੋਂ ਅਸੀਂ ਬਚ ਕਿਵੇਂ ਸਕਦੇ ਹਾਂ, ਆਪਾਂ ਉਹਦੇ ਬਾਰੇ ਗੱਲ ਕਰਦੇ ਹਾਂ। ਸਭ ਤੋਂ ਪਹਿਲਾਂ ਤਾਂ ਇਹ ਹੈ ਵੀ ਪੇਸ਼ੈਂਟ ਆ ਜਿਹੜਾ, ਜਾਂ ਕੋਈ ਵੀ ਇਨਸਾਨ ਆ, ਉਹ ਜ਼ਿਆਦਾ ਸਪਾਈਸੀ ਚੀਜ਼ਾਂ, ਭਾਰੀਆਂ ਚੀਜ਼ਾਂ, ਤਲੀਆਂ ਚੀਜ਼ਾਂ, ਮਸਾਲੇਦਾਰ ਚੀਜ਼ਾਂ, ਜਾਂ ਜਿਨ੍ਹਾਂ ਦੇ ਵਿੱਚ ਕਾਰਬਨ ਡਾਈਆਕਸਾਈਡ ਬਹੁਤ ਹੈ, ਉਹ ਚੀਜ਼ਾਂ ਨੂੰ ਅਵੋਇਡ ਕਰੇ। ਜਿਹੜਾ ਭੋਜਨ ਹੈ ਉਹਨੂੰ ਹੌਲੀ ਖਾਵੇ, ਚਬਾ ਕੇ ਖਾਵੇ। ਨਵਾਲਾ ਜਿਹੜਾ ਉਹਨੂੰ ਛੋਟਾ ਲਵੇ, ਵੱਡਾ ਜ਼ਿਆਦਾ ਨਾ ਲਵੇ, ਆਰਾਮ ਨਾਲ ਖਾਣਾ ਖਾਵੇ। ਅਤੇ ਦੋਸਤੋ, ਜੇ ਹੁਣ ਆਪਾਂ ਨੂੰ ਹੋਮਿਓਪੈਥੀ ਦੇ ਵਿੱਚ ਦਵਾਈ ਦੀ ਲੋੜ ਪੈਂਦੀ ਹੈ ਤਾਂ ਆਪਾਂ ਕੀ ਕਰ ਸਕਦੇ ਹਾਂ, ਆਪਾਂ ਉਹਦੇ ਬਾਰੇ 'ਚ ਗੱਲ ਕਰਦੇ ਹਾਂ। ਸਭ ਤੋਂ ਪਹਿਲਾਂ ਤਾਂ ਜੇ ਸਿੰਪਟਮ ਮਿਲਣਗੇ ਤਾਂ ਤੁਸੀਂ ਮੈਡੀਸਨ ਯੂਜ਼ ਕਰ ਲਓ, ਨਹੀਂ ਆਪਾਂ ਕਿਸੇ ਵੀ ਹੋਮਿਓਪੈਥ ਨੂੰ ਕੰਸਲਟ ਕਰ ਸਕਦੇ ਹਾਂ। ਸਭ ਤੋਂ ਪਹਿਲਾਂ ਮੈਡੀਸਨ ਆਉਂਦੀ ਹੈ ਕਾਰਬੋਵੈਜ। ਕਾਰਬੋਵੈਜ ਦੇ ਵਿੱਚ ਕੀ ਹੁੰਦਾ, ਪੇਸ਼ੈਂਟ ਨੂੰ ਬਹੁਤ ਜ਼ਿਆਦਾ ਢਕਾਰ ਆਉਂਦੇ ਨੇ, ਖਾਲੀ ਢਕਾਰ ਆਉਂਦੇ ਨੇ ਫੋਕੇ, ਅਤੇ ਪੇਸ਼ੈਂਟ ਨੂੰ ਬੜਾ ਆਰਾਮ ਆਉਂਦਾ ਢਕਾਰ ਆਉਣ ਨਾਲ, ਉਹ ਰਿਲੈਕਸ ਮਹਿਸੂਸ ਕਰਦਾ। ਉੱਥੇ ਆਪਾਂ ਕਾਰਬੋਵੈਜ 30 ਪੋਟੈਂਸੀ ਸਵੇਰੇ ਦੁਪਹਿਰੇ ਸ਼ਾਮ ਇੱਕ ਡ੍ਰੌਪ ਦੇਣਾ। ਕਿਸੇ ਪੇਸ਼ੈਂਟ ਨੂੰ ਜਿਹੜਾ ਹੈ ਤਲਿਆ ਜ਼ਿਆਦਾ ਖਾ ਲਿਆ, ਭਾਰੀਆਂ ਚੀਜ਼ਾਂ ਖਾ ਲਈਆਂ, ਫਿਰ ਉਹਦੇ ਅੰਦਰ ਢਕਾਰ ਆਉਣ ਲੱਗ ਗਏ, ਭਾਰਾ ਭਾਰਾ ਮਹਿਸੂਸ ਕਰ ਰਿਹਾ, ਉੱਥੇ ਆਪਾਂ ਪਲਸੇਟਿਲਾ 30 ਪੋਟੈਂਸੀਜ਼ ਦੇਣੀ ਹੈ ਉਸ ਪੇਸ਼ੈਂਟ ਨੂੰ ਸਵੇਰੇ ਦੁਪਹਿਰੇ ਸ਼ਾਮ ਇੱਕ ਡ੍ਰੌਪ 3 ਟਾਈਮ। ਜੇ ਪੇਸ਼ੈਂਟ ਨੂੰ ਬੀਅਰ ਪੀਂਦਾ, ਬੀਅਰ ਪੀਣ ਤੋਂ ਬਾਅਦ ਉਹਦੇ ਬਹੁਤ ਜ਼ਿਆਦਾ ਗੈਸ ਬਣ ਜਾਂਦੀ ਹੈ, ਅਤੇ ਉਹਦੇ ਨਾਲ ਉਹਨੂੰ ਢਕਾਰ ਆ ਰਹੇ ਨੇ, ਉੱਥੇ ਆਪਾਂ ਕੀ ਕਰਨਾ, ਫੈਰਮ ਮੈਟੈਲਿਕਮ 30 ਪੋਟੈਂਸੀਜ਼ ਸਵੇਰੇ ਦੁਪਹਿਰੇ ਸ਼ਾਮ ਇੱਕ ਡ੍ਰੌਪ 3 ਟਾਈਮ ਦੇਣਾ। ਜੇ ਪੇਸ਼ੈਂਟ ਨੂੰ ਸਿਨਕੋਨਾ ਆਫੀਸਿਨੈਲਿਸ ਆਪਾਂ ਉੱਥੇ ਦੇ ਸਕਦੇ ਹਾਂ 30 ਪੋਟੈਂਸੀ, ਜਿੱਥੇ ਪੇਸ਼ੈਂਟ ਨੂੰ ਲਗਾਤਾਰ ਢਕਾਰ ਆਈ ਜਾ ਰਹੇ ਨੇ, ਰੁਕਣ ਦਾ ਨਾਂ ਹੀ ਨਹੀਂ ਲੈਂਦੇ। ਇਹ ਆਪਾਂ ਸਵੇਰੇ ਦੁਪਹਿਰੇ ਸ਼ਾਮ ਇੱਕ ਡ੍ਰੌਪ 3 ਟਾਈਮ ਦੇਣਾ ਸਿਨਕੋਨਾ ਆਫੀਸਿਨੈਲਿਸ ਦਾ। ਐਸਪੋਟਿਡਾ ਮੈਡੀਸਨ ਆਉਂਦੀ ਹੈ, ਉਹ ਆਪਾਂ ਉੱਥੇ ਯੂਜ਼ ਕਰ ਸਕਦੇ ਹਾਂ ਜਿੱਥੇ ਪੇਸ਼ੈਂਟ ਨੂੰ ਢਕਾਰ ਨੇ ਜਿਹੜੇ ਬਹੁਤ ਉੱਚੀ ਮਾਰਦਾ, ਬਹੁਤ ਉੱਚੀ। ਉੱਥੇ ਆਪਾਂ 30 ਪੋਟੈਂਸੀ ਯੂਜ਼ ਕਰਨੀ ਆ ਸਵੇਰੇ ਦੁਪਹਿਰੇ ਸ਼ਾਮ ਇੱਕ ਡ੍ਰੌਪ 3 ਟਾਈਮ। ਦੋਸਤੋ, ਜਿਹੜੀ ਮੈਂ ਜਾਣਕਾਰੀ ਦੇ ਰਿਹਾ ਤੁਹਾਨੂੰ ਵਧੀਆ ਲੱਗੀ ਹੈ, ਚੰਗੀ ਲੱਗੀ ਹੈ, ਤੁਸੀਂ ਮੇਰੀ ਵੀਡੀਓ ਨੂੰ ਲਾਈਕ ਕਰ ਸਕਦੇ ਹੋ, ਸ਼ੇਅਰ ਕਰ ਸਕਦੇ ਹੋ। ਚੈਨਲ 'ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਬਟਨ ਵੀ ਦੱਬ ਲਓ ਤਾਂ ਕਿ ਅਗਲੇ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਥੈਂਕ ਯੂ।